ਸਵੇਰੇ ਕੁਝ ਕੁਛ ਨਾ ਬੰਗਾਲਾ ਦੇ ਨਜ਼ਦੀਕ ਮਾਝਪੁਰ ਹੈਗੇ ਧਾਰਮਿਕ ਡੇਰਾ ਹੈਗਾ ਜੀ ਗੁਰਦੁਆਰਾ ਸਾਹਿਬ, ਉਹਨਾਂ ਦੇ ਸੇਵਾਦਾਰ ਕੁਛ ਲੋਕ ਉਹਨਾਂ ਨੂੰ ਲੈ ਕੇ ਆਏ। ਸਾਨੂੰ ਪਤਾ ਲੱਗਾ ਕਹਿੰਦੇ ਉਹ ਨਾਸ਼ਤਾ ਕੀਤਾ ਉਹਨਾਂ ਨੇ ਉੱਥੇ ਗੁਰਦੁਆਰਾ ਸਾਹਿਬ। ਨਾਸ਼ਤਾ ਕਰਨ ਤੋਂ ਬਾਅਦ ਉਸ ਸੱਟਣ ਦੀ ਉਹਨਾਂ ਨੂੰ ਕੁਛ ਛੁੱਟੀਆਂ ਵਗੈਰਾ ਆਉਣ ਲੱਗ ਪਈਆਂ, ਉਲਟੀਆਂ ਜਿੱਦਾਂ ਪੇਟ ਦਰਦ ਉਲਟੀਆਂ ਦੀ ਸ਼ਿਕਾਇਤ ਹੋਈ, ਇਸ ਕਰਕੇ ਉਹ ਸਾਰਿਆਂ ਨੂੰ ਹੋਸਪਿਟਲ ਸਿਲਸ ਲੈ ਕੇ ਆਏ। ਕੁਛ ਸਟਾਰਟਿੰਗ 'ਚ ਪਹਿਲਾਂ ਕੋਈ 10-12 ਜਣੇ ਲੈ ਕੇ ਆਏ, ਇੱਦਾਂ ਵਾਰੀ ਵਾਰੀ ਕਰਕੇ 2-4 ਬਾਅਦ 'ਚ ਹੋਰ ਸੱਜਣ ਆਏ। ਉਦੋਂ ਤੋਂ ਅਨਿਸ਼ਚਿਤ ਹਾਲਤ ਤੋਂ ਇੱਦਾਂ ਲੱਗਦਾ ਸੀਗਾ ਜਿੱਦਾਂ ਕਿਤੇ ਕੋਈ ਫੂਡ ਪਾਇਜ਼ਨਿੰਗ ਵਗੈਰਾ ਹੋ ਗਈ ਹੁੰਦੀ ਹੈ, ਜਿੱਦਾਂ ਕਿਤੇ ਕੋਈ ਫੂਡ ਵਿੱਚ ਕਈ ਵਾਰੀ ਕੋਈ ਇੱਦਾਂ ਜਿਹਦੀ ਚੀਜ਼ ਖਾ ਜਾਂਦੀ ਹੈ ਨਾ, ਉਸ ਕਰਕੇ ਉਹਨਾਂ ਨੂੰ ਫਿਰ ਦਾਖਲ ਕੀਤਾ ਗਿਆ ਸਾਡੇ ਮੈਡੀਕਲ ਸਪੈਸ਼ਲਿਸਟ ਇੱਥੇ ਸਿਵਲ ਹੋਸਪਿਟਲ 'ਚ। ਦੋ ਉਸ ਵੇਲੇ ਮੌਜੂਦ ਨੇ, ਸਾਰਿਆਂ ਨੇ ਉਹਨੂੰ ਦੇਖਿਆ ਐਮਰਜੈਂਸੀ 'ਚ, ਉਹਨਾਂ ਨੂੰ ਫਸਟ ਏਡ ਦਿੱਤੀ ਗਈ, ਉਹਨਾਂ ਨੂੰ ਸਟੇਬਲ ਕੀਤਾ ਗਿਆ, ਉਹਨਾਂ ਦੇ ਟੈਸਟ ਕਰਵਾਏ ਗਏ। ਉਹਨਾਂ 'ਚੋਂ ਕੁਛ ਦੋ ਜਿਹੜੇ ਸਿਵਰ ਦੱਸ ਗਏ ਉਹ ਕੁਛ ਇਹਨਾਂ ਨੂੰ ਲੱਗਿਆ ਥੋੜ੍ਹੇ ਜਿਹੇ ਸਿੱਕ ਹੋ ਰਹੇ ਸੀਗੇ, ਥੋੜ੍ਹੇ ਡੀਗ੍ਰੇਡ ਹੋ ਰਹੇ ਸੀਗੇ, ਇਸ ਕਰਕੇ ਉਹਨਾਂ ਨੂੰ ਹਾਇਰ ਸਟੇਸ਼ਨ 'ਤੇ ਨਾ ਮੈਡੀਕਲ ਕਾਲਜ ਇਹਨਾਂ ਨੇ ਰੈਫਰ ਕਰਤਾ ਦੋ ਜਣਿਆਂ ਨੂੰ। ਬਾਕੀ ਸਾਰੇ ਸਟੇਬਲ ਆ, ਸਾਡੇ ਅੰਡਰ ਟ੍ਰੀਟਮੈਂਟ ਹੈਗੇ, ਉਹਨੂੰ ਰਿਜ਼ਰਵ ਕਰ ਰਹੇ ਸਾਡੇ ਮੈਡੀਕਲ ਸਪੈਸ਼ਲਿਸਟ ਦੇਖ ਰਹੇ ਹਨ। ਡਾਕਟਰ ਸਾਹਿਬ ਕੁੱਲ ਕਿੰਨੇ ਪੇਸ਼ੈਂਟਸ ਆਏ ਸਨ? ਇਨੀਸ਼ੀਅਲੀ ਤਾਂ ਕੁਛ 16 ਆਏ ਸੀਗੇ, ਉਹਨਾਂ 'ਚੋਂ ਇਹਨਾਂ ਨੇ ਦੋ ਰੈਫਰ ਕਰਤੇ ਗਏ, ਉਸ ਤੋਂ ਬਾਅਦ ਇੱਕ ਪਿਛਲੇ ਇੱਕ ਦੋ ਘੰਟੇ 'ਚ ਇੱਕ ਦੋ ਬੱਚੇ ਹੋਏ ਆ ਚੁੱਕੇ ਆ ਹੁਣ ਤੱਕ। ਕੀ ਕੀ ਹਾਲਤ ਹੈ ਉਹਨਾਂ ਦੀ ਇਸ ਵੇਲੇ? ਤਾਂ ਹੁਣ ਠੀਕ ਹੈ ਕਿ ਜਿਹੜੇ ਸਾਡੇ ਕੋਲ ਇਸ ਵੇਲੇ ਹੈਗੇ ਆ ਵਾਰਡ ਸ਼ਿਫਟ ਕਰਤੇ ਗਏ ਆ, ਕੁਛ ਪੇਸ਼ੈਂਟ ਹੁਣ ਕਾਫੀ ਸਟੇਬਲ ਆ, ਅਤੇ ਅਸੀਂ ਅਬਜ਼ਰਵ ਕਰ ਰਹੇ ਹਾਂ, ਵਾਚ ਕਰ ਰਹੇ ਹਾਂ, ਅਤੇ ਟ੍ਰੀਟਮੈਂਟ ਚੱਲ ਰਿਹਾ ਉਹਦਾ, ਟੈਸਟਿੰਗ ਵਗੈਰਾ ਹੋ ਗਈ ਉਹਨਾਂ ਦੀ। ਡਾਕਟਰ ਸਾਹਿਬ ਦੇਖ ਰਹੇ, ਜੇ ਸਾਨੂੰ ਕੋਈ ਇੱਦਾਂ ਦੀ ਕੋਈ ਚੀਜ਼ ਲੱਗੀ, ਜੇ ਕਿਸੇ ਹੋਰ ਨੂੰ ਰੈਫਰ ਕਰਨ ਦੀ ਲੋੜ ਹੋਈ ਤਾਂ ਟਾਈਮ ਸਿਰ ਕਰ ਦਾਂਗੇ। ਬਾਕੀ ਆਈ ਥਿੰਕ ਦੇ ਵਿਲ ਹੋ ਜਾਣਗੇ ਸਭ। ਮੁੱਢਲੀ ਟ੍ਰੀਟਮੈਂਟ 'ਚ ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦਾ ਕੀ? ਟ੍ਰੀਟਮੈਂਟ ਤਾਂ ਇਹੀ ਲੱਗਦਾ ਜਿੱਦਾਂ ਕਿਸੇ ਤਰ੍ਹਾਂ ਦੀ ਫੂਡ ਪਾਇਜ਼ਨਿੰਗ ਹੋਈ ਹੈ, ਕਿਉਂਕਿ ਦੇਖੋ ਨਾ ਹਿਸਟਰੀ ਸਿਰਫ ਇਹੀ ਕਿ ਉਹਨਾਂ ਨੇ ਵੀ ਨਾਸ਼ਤਾ ਕਰਕੇ ਹਟੇ ਸੀਗੇ, ਕੁਝ ਪਰੌਂਠੇ ਵਗੈਰਾ ਖਾ ਕੇ ਸੀਗੇ, ਹੋਰ ਕੁਛ ਕਿਤੇ ਬਾਹਰ ਨਹੀਂ ਗਏ, ਉਹ ਬਾਹਰੋਂ ਕੋਈ ਫੂਡ ਨਹੀਂ ਲੈਂਦਾ ਗਿਆ, ਘਰ ਦਾ ਹੀ ਖਾਣਾ ਖਾਧਾ ਉਹਨਾਂ ਨੇ, ਨਾਸ਼ਤਾ ਕਰਨ ਤੋਂ ਬਾਅਦ ਹੀ ਇਕਦਮ ਹੋ ਗਿਆ। ਹੁਣ ਖਾਣੇ 'ਚ ਜਾਂ ਕੋਈ ਦੁੱਧ ਵਗੈਰਾ ਪੀਂਦੇ ਆ, ਕੁਛ ਕੀਤਾ ਹੋਏਗਾ, ਕੁਛ ਵੀ ਹੋ ਸਕਦਾ, ਕਹਿਣਾ ਮੁਸ਼ਕਲ ਆ। ਜੇ ਟੈਸਟਾਂ ਤੋਂ ਬਾਅਦ ਦੇਖ ਲਾ ਕਿ ਜੇ ਕੋਈ ਟੈਸਟਾਂ 'ਚ ਵੀ ਐਸ ਐਚ ਬਲੱਡ ਟੈਸਟ ਨਹੀਂ ਕੁਛ ਆਉਂਦਾ ਹੁੰਦਾ, ਵੀ ਸਿਮਟਮ ਤੋਂ ਪਤਾ ਲੱਗਦਾ ਉਹਨਾਂ ਦਾ ਕਿਸ ਤਰ੍ਹਾਂ ਹੈਗਾ। ਸਿਮਟਮ ਅਜੇ ਠੀਕ ਹੀ ਹੈ, ਜੇ ਸਟੇਬਲ ਹੋ ਰਹੇ ਆ, ਲੈਟਸ ਸੀ। ਲੰਗਾਂ ਦੇ ਵਿੱਚ ਹੋ ਸਕਦਾ ਕੋਈ ਮਾੜੀ ਮੋਟੀ ਖਰਾਬੀ ਹੋਵੇ, ਜਿਸ ਕਰਕੇ ਉਹਨਾਂ ਦੀ ਸਿਹਤ ਖਰਾਬ ਹੋ ਗਈ ਹੈ, ਜਾਂ ਉਹਨੂੰ ਹੋਸਪਿਟਲ ਤੱਕ ਪਾਇਆ ਗਿਆ, ਅਤੇ ਸਾਰੇ ਬੰਦੇ ਠੀਕ ਠਾਕ ਨੇਗੇ, ਜਾਂ ਇਲਾਜ ਚੱਲ ਰਿਹਾ, ਅਤੇ ਉਹਨਾਂ ਦੇ ਬਿਆਨ ਲੈ ਕੇ ਆਏ, ਉਹਨਾਂ ਦੇ ਰੈਪਰ ਦਰਜ ਕਰ ਲਏ। ਠੀਕ ਹੈ, ਠੀਕ ਹੈ ਸਰ। ਤੁਹਾਨੂੰ ਕੀ ਲੱਗਦਾ ਮਾਮਲਾ ਤੁਹਾਡੇ ਹਿਸਾਬ ਨਾਲ? ਨਹੀਂ ਕੋਈ ਇੱਦਾਂ ਹੀ ਸ਼ੱਕ ਵਾਲੀ ਗੱਲ ਨਹੀਂ, ਠੀਕ ਹੈ। ਵਿੱਚ ਹੋ ਸਕਦਾ ਕੋਈ ਮਾਮਲਾ?